उस परमात्मा ने बड़ा यूनीक इस दिमाग दिता है, जिन्होंने उस दिमाग का प्रयोग कर लिया वह जिंदगी अगे बढ़ गए, जिन्होंने उस दिमाग का प्रयोग नहीं किया सधारण तो सधारण रह गए, कितने भी ना पहुंच पाए, जिन्ना प्रयोग कर लिया अगे बढ़ गए। मैं थोड़े दिन पहले सोच रहा मैनों प्यास लगी सी, ये गल तो शहर नहीं है, करीब मैं भगवान टाकी दे कोल खड़ा सी ते उत्थे खड़िया प्यास लगी ते मैं पानी की बोतल खरीद ली। जदों मैं पानी की बोतल खरीद रहा सी मेरे अंदर विचार आया कि जदों पहली बार किसी बंदे ने सोचा होगा मैं बोतल में पानी पा के बेचना है तो लोग की आख्या आएगा, लोग क्या होगा ये मूर्ख हो गए पागल हो गए, तेरा कौन पानी खरीदेगा, इस शहर में भी जमना पैंदी है, सैकड़े नाल सैकड़े कुएं कई कुछ इस शहर च कोई पानी का घाटा थोड़ा है आगरे दे विच, क्योंकि बिल्कुल इस शहर विच दी जमना बहिंदी, ताजमहल दे नाल दी लंघदी, पर जरा मैनू दस्यो जे तुहानू आगरा शहर दे विच रहिंदियां इत्थे ही जन्मे पैदा होए वड्डे होए होवोगे घट्टो घट्ट कई कई साल होगे होंगे अजे तक तुहाडे विचों दूजे चौथे पंजवें दसवें दिन बोतल से पानी की कई खरीद के पीती होगी बाजार विचों 20 रुपया, पर कदे शहर ही कोई हो जिसने जाके जमना को मुख भर के पानी पीता हो। उस बंदे का तुसी आइडिया देखो जिसने बोतल च पानी पा के बेचना शुरू कर दिता थे वो इतों तक पहुंच गया, अज दुनिया का कोई कोना नहीं जिथे ना बिक रहा हो, ऐ सब परमात्मा दे दित्ते दिमाग की कहाण सी। अज तो जे असी किते 70-80 साल पिछे चले जाइए, इन्ना भी पिछे की जाना है, मेरा जन्म 1971 है, ते 1971 तो लैके 1984 तक 14 साल साढ़े घर में सिर्फ दीया जगता हुंदा सी सरसों दे तेल नाल, 84 च जाके लाइट आई सी, 84 तक असी दीए दे विच ही पड़े 14 साल दी हो, पर ऐसे बल्ब बना दिते कि अज ऐसी रात दे विच भी चींटी तुरी जांदी नहीं दिस, ये सब परमात्मा दे दिते दिमाग करके होया है, पर हर किसी के बस नहीं है। गुरबाणी ते कहती है जिस तुम देहें सोई जन्मा, जिसनों वो परमात्मा कृपा करता है वही मनुख इन्ना काढ़ा इन्ना आविष्कारा दे विच अगे वध जाता है, और दूसरे जेड़े लोग ने वो आम सुधारन रह जाते हैं। पर मैं एक गल करूं, एक दिन मैं कुछ नौजवान पार्क में बैठे मिल गए, और पार्क में हर रोज आते बैठते ते मैं उन्होंने पूछ लिया कि मित्रों कैसा लगता है पार्क में बैठ के, कहते बहुत मजा है जी, ऐसा पार्क जो बनया है साड़ी ते जिंदगी स्वर्ग बन गई। ते मैं उन्होंने कहा ये तो कुछ प्रेरणा तुसी भी लै सकते हो, जरा सोचो जिस बंदे ने यह पार्क बनाया होगा शायद वो आप इस पार्क में कदे भी ना आया हो, आया हो कदे कदा ही आया हो, पर उसने पार्क बना के देता अज लखां हजारां बंदे इस पार्क का फायदा ले रहे, तुसी भी जिंदगी कुछ ऐसा करके जाओ कि तुहाडियां कीतियां चीजां का भी लखां हजारां लोग फायदा लैन, ऐसा ना हो कि तुसी सुविधावां मानण वाले ना बनो,
ਸੁਵਿਧਾਵਾਂ ਦੇਣ ਵਾਲੇ ਬਣੋ। ਅੱਜ ਦੁਨੀਆ ਦੇ ਵਿੱਚ ਸੁਵਿਧਾਵਾਂ ਲੈਣ ਵਾਲੇ ਤੇ ਬੜੇ ਆ। ਐਵਰੀ ਵਨ ਵਾਂਟਸ ਫੈਸਿਲਿਟੀਜ਼, ਮੈਨੂੰ ਇਹ ਸੁਵਿਧਾ ਚਾਹੀਦੀ, ਇਹ ਸੁਵਿਧਾ ਚਾਹੀਦੀ। ਜਿੱਥੇ ਸੁਵਿਧਾਵਾਂ ਮਿਲਣ ਉੱਥੇ ਅਸੀਂ ਚਲੇ ਜਾਂਦੇ ਹਾਂ, ਖੁਸ਼ ਵੀ ਹੁੰਦੇ ਹਾਂ। ਪਰ ਜੇਕਰ ਕਿਸੇ ਦੂਸਰੇ ਨੂੰ ਕੋਈ ਸੁਵਿਧਾ ਦੇਣੀ ਪੈ ਜਾਵੇ ਫਿਰ ਸਾਡੇ ਲਈ ਮੁਸ਼ਕਲ ਹੁੰਦੀ ਹੈ। ਅਸਲ ਵਿੱਚ ਅਸਲ ਇਨਸਾਨ ਉਹ ਨਹੀਂ ਹੁੰਦੇ ਜੋ ਸਿਰਫ ਸੁਵਿਧਾਵਾਂ ਮਾਣਦੇ। ਸੁਵਿਧਾਵਾਂ ਮੰਨਣ ਵਾਲੇ ਅਸਲ ਇਨਸਾਨ ਨਹੀਂ। ਅਸਲ ਇਨਸਾਨ ਉਹ ਹੁੰਦੇ ਹੈ, ਗੁਰੂ ਦਾ ਸਿੱਖ ਉਹ ਹੁੰਦਾ ਹੈ ਜੋ ਦੂਜਿਆਂ ਨੂੰ ਸੁਵਿਧਾਵਾਂ ਦੇਵੇ, ਆਪ ਹੀ ਸੁਵਿਧਾ ਨਾ ਪਾਵੇ, ਦੂਸਰਿਆਂ ਨੂੰ ਸੁਵਿਧਾਵਾਂ ਦੇਵੇ। ਹੁਣ ਦੂਜਿਆਂ ਨੂੰ ਸੁਵਿਧਾਵਾਂ ਦੇਣ ਲਈ ਸਾਡੇ ਅੰਦਰ ਤਿੰਨ ਗੁਣਾਂ ਦਾ ਹੋਣਾ ਲਾਜ਼ਮੀ ਹੈ। ਮੈਂ ਥੋੜ੍ਹਾ ਪਹਿਲਾਂ ਆਪਣੇ ਟੀਵੀ ਚੈਨਲ ਲਈ ਇੰਟਰਵਿਊ ਕਰ ਰਿਹਾ ਸੀ ਭਾਈ ਸਾਹਿਬ ਗ੍ਰੰਥੀ ਸਿੰਘ ਹੋਰਾਂ ਦੀ, ਔਰ ਉਹਦੇ 'ਚ ਟੌਪਿਕ ਚੱਲਿਆ ਸੀ ਜੇ ਅਸੀਂ ਦੂਸਰਿਆਂ ਨੂੰ ਸੁਵਿਧਾਵਾਂ ਦੇਣੀਆਂ ਤਾਂ ਦੱਸੋ ਸਾਨੂੰ ਕੀ ਕਰਨਾ ਪਏਗਾ, ਕਿਉਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਤੁਸੀਂ ਦੂਸਰਿਆਂ ਨੂੰ ਸੁਵਿਧਾਵਾਂ ਦਿਓ। ਯੂ ਪ੍ਰੋਵਾਈਡ ਦਾ ਫੈਸਿਲਿਟੀਜ਼ ਟੂ ਦੀ ਅਦਰਸ, ਫਸਟ ਥਿੰਗ ਯੂ ਪ੍ਰੋਵਾਈਡ ਔਰ ਪੋਸੀਬਿਲਿਟੀਜ਼ ਟੂ ਯੂਅਰ ਫੈਮਿਲੀ। ਸਭ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਹੈ ਆਪਣੇ ਪਰਿਵਾਰ ਨੂੰ ਸਾਰੀਆਂ ਸੁਵਿਧਾਵਾਂ ਦੇਣੀ। ਇਹ ਨਹੀਂ ਕਿ ਮੈਂ ਕਮਾ ਰਿਹਾ ਤੇ ਮੇਰੇ ਮਾਤਾ ਪਿਤਾ ਨੇ ਜਿਹੜੇ ਉਹ ਦਵਾਈ ਤੋਂ ਵੀ ਅੰਦਰ ਬੈਠੇ ਹੈ, ਆਪਣੇ ਤੇ ਮੇਰੇ ਕਮਰੇ 'ਚ ਏਸੀ ਲੱਗਾ ਹੈ ਪਰ ਮਾਂ ਪਿਓ ਦੇ ਕਮਰੇ ਦੇ ਵਿੱਚ ਮੈਂ ਪੰਖਾ ਵੀ ਠੀਕ ਨਹੀਂ ਕਰਵਾ ਕੇ ਦੇ ਰਿਹਾ। ਆਪਣੇ ਦੇ ਕੱਪੜੇ ਮੇਰੇ ਰੋਜ਼ ਧੋਵੇ ਹੁੰਦੇ ਹੈ ਪਰ ਮਾਂ ਪਿਓ ਦੇ ਕੱਪੜਿਆਂ ਦੀ ਮੈਨੂੰ ਚਿੰਤਾ ਹੀ ਨਹੀਂ। ਆਪਣੇ ਬੀਵੀ ਬੱਚਿਆਂ ਦੇ ਨਾਲ ਤੇ ਮੈਂ ਸਾਰਾ ਸਾਰਾ ਦਿਨ ਗੱਲਾਂ ਕਰਦਾ ਰਹਿੰਦਾ ਹੈ, ਸਾਰਾ ਸਾਰਾ ਦਿਨ ਮੈਂ ਮੋਬਾਈਲ ਲੈ ਕੇ ਉਸ ਮੋਬਾਈਲ ਦੇ ਉੱਪਰ ਦੋਸਤਾਂ ਮਿੱਤਰਾਂ ਨਾਲ ਚਾਟ ਕਰਦਾ ਰਹਿੰਦਾ ਹੈ। ਪਰ ਮੇਰੇ ਘਰ ਬੈਠੇ ਬਿਰਦ ਮੇਰੇ ਦਾਦੀ ਦਾਦਾ ਮਾਂ ਪਿਓ ਤਰਸ ਜਾਂਦੇ ਹੈ ਕਦੋਂ ਇਹਦੇ ਕੋਲ ਵੇਲ ਮਿਲੇ ਤੇ ਇਹ ਆ ਕੇ ਸਾਡੇ ਨਾਲ ਵੀ ਦੋ ਗੱਲਾਂ ਕਰੇ, ਤਰਸ ਜਾਂਦੇ ਹੈ। ਨਹੀਂ, ਐਸਾ ਨਹੀਂ। ਸਭ ਤੋਂ ਪਹਿਲੇ ਉਹਨਾਂ ਨੂੰ ਸੁਵਿਧਾਵਾਂ ਦਿਓ। ਜ਼ਿੰਦਗੀ 'ਚ ਅਸਲ ਇਨਸਾਨ ਕੌਣ ਹੈ? ਅਸਲ ਇਨਸਾਨ ਦਾ ਇੱਕੋ ਇੱਕ ਗੁਣ ਹੈ ਕਿ ਅਸਲ ਇਨਸਾਨ ਇਹ ਸੋਚਦਾ ਹੈ ਜੋ ਚੀਜ਼ਾਂ ਮੈਂ ਚਾਹੁੰਦਾ ਮੇਰੇ ਲਈ ਹੋਣ ਉਹ ਚੀਜ਼ਾਂ ਮੈਂ ਦੂਸਰਿਆਂ ਲਈ ਕਰਾਂ, ਦੂਸਰਿਆਂ ਲਈ ਕਰਾਂ ਜੋ ਮੈਂ ਆਪਣੇ ਲਈ ਚਾਹੁੰਦਾ, ਜੋ ਮੈਂ ਚਾਹੁੰਦਾ ਅੱਜ ਜੋ ਮੈਂ ਦੂਸਰਿਆਂ ਲਈ ਕਰ ਰਿਹਾ ਉਹ ਕੱਲ੍ਹ ਨੂੰ ਮੇਰੇ ਨਾਲ ਵੀ ਹੋਏਗਾ। ਗੁਰਬਾਣੀ ਕਹਿੰਦੀ ਆਪਾਂ ਰੋਸੀ ਕੇ ਜੋ ਹੋਆ ਤੂੰ ਆਪਣੇ ਵੀ ਜਾਣ। ਅੱਜ ਜੋ ਪੜੋਸੀਆਂ ਨਾਲ ਹੋ ਰਿਹਾ ਦੂਸਰਿਆਂ ਨਾਲ ਹੋ ਰਿਹਾ ਉਸ ਨੂੰ ਦੇਖ ਕੇ ਖੁਸ਼ ਨਾ ਹੋ, ਇਹ ਕੰਮ ਨੂੰ ਤੇਰੇ ਵੀ ਘਟੇਗਾ। ਜੇ ਅੱਜ ਪੜੋਸੀ ਦੇ ਘਰ ਅੱਗ ਲੱਗੀ ਹੈ ਇਹ ਅੱਗ ਤੇਰੇ ਘਰ ਤੱਕ ਪਹੁੰਚ ਹੀ ਜਾਂਦੀ ਹੈ। ਇਸ ਲਈ ਤੂੰ ਚਾਹੁੰਦਾ ਹੈ ਜੈਸਾ ਸਮਾਜ ਸਿਰਜਣਾ ਚਾਹੁੰਦਾ ਹੈ ਵੈਸਾ ਸਿਰਜਣ ਦੀ ਸ਼ੁਰੂਆਤ ਸਾਨੂੰ ਕਰਨੀ ਪੈਣੀ ਹੈ। ਅੱਜ ਅਸੀਂ ਕਰਦੇ ਹਾਂ ਵੀ ਆਰ ਗਿਵਿੰਗ ਬਲੇਮ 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 ਬਲੇਮ, ਉਹ ਇਹ ਨਹੀਂ ਕਰਦਾ, ਉਹ ਨਹੀਂ ਕਰਦਾ, ਉਸਨੇ ਇਹ ਨਹੀਂ ਕੀਤਾ, ਉਸਨੇ ਉਹ ਨਹੀਂ ਕੀਤਾ, ਉਸਨੂੰ ਇਹ ਕਰਨਾ ਚਾਹੀਦਾ ਸੀ, ਉਸਨੂੰ ਉਹ ਕਰਨਾ ਚਾਹੀਦਾ ਸੀ। ਅਸੀਂ ਦੁਨੀਆਂ ਨੂੰ ਬਲੇਮ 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 ਦੇਣ ਲੱਗ ਜਾਂਦੇ ਹਾਂ। ਕਦੇ ਅਸੀਂ ਕਾਪੀ ਪੈਨ ਲੈ ਕੇ ਬੈਠ ਕੇ ਆਪਣੇ ਨਾਲ ਗੱਲ ਕਰਕੇ ਕਦੇ ਲਿਖ ਕੇ ਦੇਖਿਆ, ਲਿਸਟ ਬਣਾਈ ਹੈ ਸੱਚੇ ਮਨ ਨਾਲ ਕਿ ਮੈਂ ਦੁਨੀਆਂ ਲਈ ਕੀ ਕੀਤਾ, ਮੈਂ ਦੁਨੀਆਂ ਲਈ ਕੀ ਕੀਤਾ? ਜੇ ਤੁਸੀਂ ਦੋ ਕੰਮ ਕੀਤੇ ਆ ਤੁਸੀਂ ਕੱਖ ਵੀ ਨਹੀਂ ਕੀਤਾ, ਦੋ ਕੰਮ ਕੀਤੇ ਤੁਸੀਂ ਕਮਾਇਆ ਹੈ ਔਰ ਕਮਾ ਕੇ ਬੱਚੇ ਪਾਲੇ ਹੈ ਤੁਸੀਂ ਕੁਛ ਵੀ ਨਹੀਂ ਕੀਤਾ। ਇਹਦੇ ਕੰਮ ਚਿੜੀਆਂ ਕਾਮ ਹੀ ਕਰ ਰਹੇ, ਕੋਈ ਬਹੁਤ ਵੱਡਾ ਕੰਮ ਨਹੀਂ।
ਜੇ ਕੋਈ ਇਹ ਕਹਿੰਦਾ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਬੀਵੀ ਨੂੰ ਰੋਟੀ ਦੇ ਰਿਹਾ ਹੈ, ਕੱਪੜੇ ਦੇ ਰਿਹਾ ਹੈ, ਉਹਨਾਂ ਦੀਆਂ ਫੀਸਾਂ ਦੇ ਰਿਹਾ ਹੈ, ਕਿਤਾਬਾਂ ਲਈ ਖਰਚਾ ਦੇ ਰਿਹਾ ਹੈ, ਇਹ ਕਰਕੇ ਜੇ ਤੁਸੀਂ ਕਹਿੰਦੇ ਹੋ ਜਸਟ ਪੈਸੇ ਦੇ ਕੇ ਮੈਂ ਇੰਨਾ ਕੁਛ ਕਰ ਲਿਆ, ਯਾਦ ਰੱਖੋ ਤੁਸੀਂ ਕੱਖ ਵੀ ਨਹੀਂ ਕੀਤਾ। ਇਹ ਕੋਈ ਚੀਜ਼ਾਂ ਬਹੁਤ ਵੱਡੀਆਂ ਨਹੀਂ ਹੈ, ਬਹੁਤ ਛੋਟੀਆਂ ਚੀਜ਼ਾਂ ਹੈ। ਹਾਂ, ਜੇ ਤੁਸੀਂ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦਿੰਦੇ, ਜੇ ਤੁਸੀਂ ਆਪਣੇ ਮਾਤਾ ਪਿਤਾ ਨੂੰ ਉਹਨਾਂ ਦੀਆਂ ਇੱਛਾਵਾਂ ਦੇ ਮੁਤਾਬਕ ਪੂਰੀਆਂ ਸੁੱਖ ਸੁਵਿਧਾਵਾਂ ਦਿੱਤੀਆਂ, ਤੁਹਾਡੇ ਇਲਾਕੇ, ਤੁਹਾਡੀ ਗਲੀ, ਤੁਹਾਡੇ ਮੁਹੱਲੇ ਦੇ ਵਿੱਚ ਕੋਈ ਦੁਖੀ ਪਰੇਸ਼ਾਨ ਦਿਸਿਆ ਹੈ, ਤੁਸੀਂ ਸਭ ਤੋਂ ਪਹਿਲਾਂ ਉਸਦੇ ਕੋਲ ਪਹੁੰਚੇ ਹੋ, ਜਾ ਕੇ ਉਸ ਦੀਆਂ ਚਿੰਤਾਵਾਂ, ਉਸਦੇ ਦੁੱਖ, ਉਹਦੀਆਂ ਪਰੇਸ਼ਾਨੀਆਂ ਸੁਣੀਆਂ, ਫਿਰ ਤੁਸੀਂ ਕੁਛ ਕੀਤਾ ਹੈ। ਜੇਕਰ ਤੁਸੀਂ ਆਪਣੀ ਰੋਟੀ ਦੇ ਆਹਾਰ 'ਚ ਲੱਗੇ ਰਹੇ ਹੋ, ਤੁਸੀਂ ਕੁਝ ਨਹੀਂ ਕੀਤਾ। ਪਰ ਜੇਕਰ ਤੁਸੀਂ ਇਹ ਸੋਚਿਆ ਕਿ ਮੈਂ ਐਸੇ ਫਲਦਾਰ ਪੌਦੇ ਲਾ ਕੇ ਜਾਵਾਂਗਾ, ਉਹਨਾਂ ਪੌਦਿਆਂ ਤੋਂ ਆਉਣ ਵਾਲੇ ਸਮੇਂ ਵਿੱਚ ਅਨੇਕਾਂ ਲੋਕ ਫਲ ਖਾਇਆ ਕਰਨਗੇ, ਫਿਰ ਤੁਸੀਂ ਕੁਝ ਕੀਤਾ ਹੈ। ਫਿਰ ਲੋਕ ਆਪਣੇ ਤੱਕ ਸੀਮਤ ਰਹਿੰਦੇ ਹੈ, ਪਰ ਗੁਰੂ ਨਾਨਕ ਦੇਵ ਜੀ ਕਹਿੰਦੇ ਆ, ਨਹੀਂ ਤੂੰ ਆਪਣਾ ਹੀ ਨਾ ਸੋਚ, ਆਪਣਾ ਤੇ ਪਸ਼ੂ ਵੀ ਨਹੀਂ ਸੋਚਦੇ, ਪਸ਼ੂ ਵੀ ਦੂਜਿਆਂ ਦਾ ਸੋਚਦੇ ਹੈ। ਜਦੋਂ ਗੁਰਬਾਣੀ ਕਹਿੰਦੀ ਹੈ, ਪਸ਼ੂ ਮਿਲੈ ਚੰਗਿਆਈ ਆ, ਖੜ ਖਾਮ ਹੈ ਅੰਮ੍ਰਿਤ ਦੇ, ਨਾਮ ਵਿਹੂਣੇ ਆਦਮੀ ਤ੍ਰਿਗ ਜੀਵਨ ਕਰਮ ਕਰੇ। ਇਹਦੇ ਪਸ਼ੂ ਹੈ ਜਿਹੜੇ, ਪਸ਼ੂ ਵੀ ਤੇਰੇ ਤੋਂ ਚੰਗੇ ਹੈ, ਕਿਉਂਕਿ ਪਸ਼ੂ ਵੀ ਦੂਸਰਿਆਂ ਦਾ ਸੋਚਦੇ। ਇੱਕ ਗਾਂ ਸਿਰਫ ਆਪਣੇ ਹੀ ਬੱਚੇ ਨੂੰ ਦੁੱਧ ਥੋੜਾ ਪਿਲਾਉਂਦੀ ਹੈ, ਜੇ ਤੇ ਗਾਂ ਵੀ ਸਾਡੇ ਅੱਗੇ ਹੋਵੇ ਤੇ ਉਹ ਕਵੇ ਤੁਸੀਂ ਕੌਣ ਹੁੰਦੇ ਹੋ ਮੇਰਾ ਦੁੱਧ ਲੈਣ ਵਾਲੇ, ਮੇਰਾ ਦੁੱਧ ਕਿਸੇ ਹੋਰ ਲਈ ਨਹੀਂ, ਮੇਰਾ ਦੁੱਧ ਤੇ ਸਿਰਫ ਮੇਰੇ ਬੱਚੇ ਲਈ। ਪਰ ਨਹੀਂ, ਆਪਣੇ ਬੱਚੇ ਤੋਂ ਵੱਧ ਕੇ ਉਹ ਹੋਰ ਕਈਆਂ ਨੂੰ ਦੁੱਧ ਪਿਲਾ ਦਿੰਦੀ ਹੈ, ਫਿਰ ਤੇ ਸਾਡੇ ਤੋਂ ਉਹ ਗਊ ਕਈ ਗੁਣਾ ਚੰਗੀ ਹੋਵੇ, ਸਾਡੇ ਤੋਂ ਫਿਰ ਸਾਰੇ ਜਾਨਵਰ ਚੰਗੇ ਹੋ ਗਏ, ਜੇ ਅਸੀਂ ਆਪਣੇ ਬਾਰੇ ਚ ਸੋਚਣਾ ਸ਼ੁਰੂ ਕਰ ਦਿੱਤਾ। ਇਸ ਲਈ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਕਿਰਤ ਕਰੋ। ਕਿਰਤ ਦਾ ਮਤਲਬ ਤੁਸੀਂ ਕਮਾਓ, ਪਰ ਸਿਰਫ ਆਪਣੇ ਲਈ ਮਤ ਕਮਾਉਣਾ, ਕਮਾਉਣ ਦੇ ਨਾਲ ਨਾਲ ਤੁਸੀਂ ਦੂਸਰਿਆਂ ਦਾ ਵੀ ਸੋਚ, ਦੂਸਰਿਆਂ ਦਾ ਵੀ ਸੋਚ, ਤੁਸੀਂ ਦੁਨੀਆਂ ਦਾ ਭਲਾ ਕਰਨ ਦੀ ਜਿਹੜੀ ਹੈ ਭਾਵਨਾ ਅੰਦਰ ਭਰਨੀ ਹੈ, ਤਾਂ ਕਿ ਤੁਹਾਡੇ ਦੁਆਰਾ ਹੋਰਾਂ ਦਾ ਭਲਾ ਹੋਵੇ, ਹੋਰਾਂ ਦਾ ਪੇਟ ਭਰੇ। ਕਿੰਨੀ ਵਧੀਆ ਉਦਾਹਰਨ ਸਾਨੂੰ ਗੁਰੂ ਨਾਨਕ ਦੇਵ ਜੀ ਦੇ ਉਹਦੇ ਇਤਿਹਾਸ ਵਿੱਚੋਂ ਮਿਲਦੀ ਹੈ ਕਿ ਗੁਰੂ ਨਾਨਕ ਦੇਵ ਜੀ ਸਮਾਨ ਖਰੀਦਣ ਜਾਂਦੇ ਆ ਚੂੜਕਾਣੇ ਦੀ ਮੰਡੀ ਵਿੱਚ, ਉੱਥੋਂ ਰਾਸ਼ਨ ਖਰੀਦ ਕੇ ਲਿਆ ਰਹੇ, ਰਸਤੇ ਦੇ ਵਿੱਚ ਕੁਝ ਭੁੱਖੇ ਲੋਕ ਬੈਠੇ ਹੋਏ ਆ, ਕੋਈ ਸਾਧੂ ਕਹਿ ਲਓ ਜਾਂ ਕੋਈ ਵੀ ਜੋ ਵੀ ਆ ਲੋਕ ਬੈਠੇ ਹੋਏ। ਗੁਰੂ ਜੀ ਨੇ ਦੇਖਿਆ ਕਿ ਕਈ ਦਿਨਾਂ ਤੋਂ ਭੁੱਖੇ ਨੇ, ਇਹਨਾਂ ਦੇ ਕੋਲ ਕਮਾਈ ਦਾ ਵੀ ਕੋਈ ਸਾਧਨ ਨਹੀਂ, ਤੇ ਸਤਿਗੁਰਾਂ ਨੇ ਉਸੇ ਵੇਲੇ ਆਪਣਾ ਜਿਹੜਾ ਰਾਸ਼ਨ ਸੀ ਉਹਨਾਂ ਨੂੰ ਦੇ ਦਿੱਤਾ, ਲਓ ਤੁਸੀਂ ਛਕੋ, ਬਾਕੀ ਫੇਰ ਵੇਖੀ ਜਾਓ, ਜੋ ਹੋ ਕੋਈ ਗੱਲ ਨਹੀਂ, ਮੈਂ ਘਰ ਜਾ ਕੇ ਪਿਤਾ ਜੀ ਦੀਆਂ ਚਾਰ ਚਪੇੜਾਂ ਚੱਲ ਲਵਾਂਗਾ, ਤੁਸੀਂ ਛਕੋ, ਤੁਸੀਂ ਛਕੋ। ਗੁਰੂ ਨਾਨਕ ਦੇਵ ਜੀ ਸਿਰਫ ਮਨੁੱਖਾਂ ਦੇ ਪੇਟ ਨਹੀਂ ਭਰ ਰਹੇ, ਸਗੋਂ ਪਸ਼ੂਆਂ ਦੇ ਪੇਟ ਵੀ ਭਰ ਰਹੇ, ਇੱਥੋਂ ਤੱਕ ਕਿ ਮੱਛੀਆਂ ਚਾਰ ਰਹੇ ਨੇ ਤੇ ਮੱਛੀਆਂ ਚਾਰਦਿਆਂ ਚਾਰਦਿਆਂ ਉਹਨਾਂ ਦੇ ਪੇਟ ਵੀ ਭਰ ਰਹੇ। ਗਰਮੀ ਦੀ ਰੁੱਤ ਸੀ, ਘਾਸ ਸੁੱਕ ਗਈ ਹੋਈ ਸੀ ਆਸ ਪਾਸ, ਇਹਨਾਂ ਦਿਨਾਂ 'ਚ ਜਿਵੇਂ ਘਾਸ ਆਮ ਨਹੀਂ ਮਿਲਦੀ ਸੁੱਕ ਜਾਂਦੀ ਹੈ, ਇਹੋ ਹੀ ਦਿਨ ਸਨ, ਘਾਸ ਸੁੱਕ ਗਈ ਸੀ। ਹੁਣ ਪਸ਼ੂਆਂ ਨੂੰ ਕਿਸੇ ਪਾਸੇ ਘਾਸ ਨਹੀਂ ਮਿਲ ਰਹੀ ਸੀ, ਔਰ ਪਾਸ ਹੀ ਇੱਕ ਕਿਸਾਨ ਦਾ ਖੇਤ ਸੀ, ਹੁਣ ਪਸ਼ੂ ਭੁੱਖੇ ਸਨ, ਉਹਨਾਂ ਨੂੰ ਚੰਗਾ ਲੱਗਾ ਕਿਸਾਨ ਦੇ ਖੇਤ 'ਚ ਵੜ ਕੇ। ਤੇ ਗੁਰੂ ਨਾਨਕ ਦੇਵ ਜੀ ਨੇ ਇਹ ਨਹੀਂ ਕਿਹਾ ਕਿ ਹੁਣ ਫਟਾਫਟ ਇਹਨਾਂ ਪਸ਼ੂਆਂ ਨੂੰ ਡੰਡੇ ਮਾਰ,
ਕੋਈ ਗੱਲ ਨਹੀਂ, ਖਾਂਦੇ ਆ ਤੇ ਖਾਦੇ ਆ ਤੋਂ ਵੇਖੀ ਜੋ ਜੋ ਹੋਏਗਾ ਨਜਿੱਠਿਆ ਜਾਏਗਾ। ਇਹਨਾਂ ਬੇਜ਼ੁਬਾਨਾਂ ਨੂੰ ਦੇ ਪੇਟ ਭਰ ਦੋ। ਗੁਰੂ ਨਾਨਕ ਦੇਵ ਜੀ ਨੂੰ ਬੇਜ਼ੁਬਾਨਾਂ ਦੀ ਵੀ ਚਿੰਤਾ ਹੈ ਪਰ ਸਾਨੂੰ ਨਹੀਂ, ਸਾਨੂੰ ਨਹੀਂ। ਫਿਰ ਗੁਰੂ ਨਾਨਕ ਦੇਵ ਜੀ ਨੇ ਇਹ ਵੀ ਗੱਲ ਕਹੀ, ਨਾਮ ਜਪਣਾ। ਹੁਣ ਨਾਮ ਜਪਣਾ ਕੀ ਹੈ? ਮਾਫ ਕਰਨਾ। ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛੀਏ, ਜੰਗਲਾਂ ਵਿੱਚ, ਪਹਾੜਾਂ ਵਿੱਚ, ਭੋਰਿਆਂ ਵਿੱਚ, ਹੁੰਦਰਾਂ ਵਿੱਚ ਮਾਲਾ ਪਕੜ ਕੇ ਬੈਠ ਜਾਣਾ, ਇੱਕ ਲੱਤ ਤੇ ਖੜੇ ਹੋ ਰਹਿਣਾ, ਜੁੱਤੀ ਨਾ ਪਾਉਣੀ, ਕੀ ਇਹ ਸਾਰਾ ਨਾਮ ਜਪਣਾ? ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਆ, ਨਹੀਂ, ਇਹਦੇ ਵਿੱਚ ਕੁਛ ਵੀ ਨਾਮ ਜਪਣਾ ਨਹੀਂ, ਇਹਦੇ ਸਾਰੇ ਫੋਕਟ ਕਰਨਾ। ਪੜ ਪੁਸਤਕ ਸੰਧਿਆ ਬਾਲਨ, ਸਿਰ ਪੂਜਸ ਬਗਲ ਸਮਾਧਨ, ਤ੍ਰੈਪਾਲ ਤਿਹਾਲ ਬਚਾਰਨ, ਗਲਤਾ ਮਾਲਾ